ਸਿੱਖਿਆ ਵਿਭਾਗ ਦਾ ਇੱਕ ਹੋਰ ਕਾਰਨਾਮਾ ਸਾਹਮਣੇ ਆਇਆ ਜਿੱਥੇ ਕਿ ਸਿੱਖਿਆ ਵਿਭਾਗ ਦੇ ਵੱਲੋਂ ਚੌਥੀ ਜਮਾਤ ਦੀ ਪੰਜਾਬੀ ਦੀ ਪੁਸਤਕ ਪ੍ਰਕਾਸ਼ਿਤ ਕੀਤੀ ਗਈ ਹੈ। ਉਸ ਦੇ ਵਿੱਚ ਵਿਭਾਗ ਨੇ ਵੱਡੀ ਗਲਤੀ ਕੀਤੀ ਹੈ। ਪੁਸਤਕ ਨੇ ਪੰਨਾ ਨੰਬਰ 11 ਦੇ ਵਿੱਚ ਆਜ਼ਾਦੀ ਦੀ ਲੜਾਈ ਦੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸ਼ਹੀਦ ਸੁਖਦੇਵ ਸਿੰਘ ਦੀ ਪਾਠ 3 ਦੇ ਰੂਪ ਦੇ ਵਿੱਚ ਬਾਲ ਸੁਖਦੇਵ ਦੇ ਸਿਰਲੇਖ ਦੇ ਅਧੀਨ ਸੁਖਦੇਵ ਦੀ ਜੀਵਨੀ ਛਾਪੀ ਗਈ ਹੈ, ਪਰ ਵਿਭਾਗ ਦੇ ਵੱਲੋਂ ਇਸ ਦੇ ਉੱਤੇ ਤਸਵੀਰ ਸ਼ਹੀਦ ਰਾਜਗੁਰੂ ਦੀ ਲਗਾ ਦਿੱਤੀ ਗਈ, ਜੋ ਕਿ ਸ਼ਹੀਦਾਂ ਦਾ ਵੱਡਾ ਅਪਮਾਨ ਹੈ। ਮੈਂ ਅਵਤਾਰ ਸਿੰਘ, ਅੱਜ ਮੈਂ ਸਕੂਲ ਦੇ ਵਿੱਚ ਗਿਆ, ਚੌਥੀ ਕਲਾਸ ਦੀ ਪੰਜਾਬੀ ਦੀ ਬੁੱਕ ਵੇਖੀ ਦਾ, ਉਹਦੇ ਵਿੱਚ ਜੋ ਬਾਲ ਸੁਖਦੇਵ ਚੈਪਟਰ ਹੈ ਉਹਦੇ ਵਿੱਚ ਫੋਟੋ ਹੈ ਜਿਹੜੀ ਉਹ ਰਾਜਗੁਰੂ ਸੁਖਦੇਵ ਦੀ ਲੱਗੀ ਹੋਈ ਹੈ ਔਰ ਨਾਂ ਬਾਲ ਸੁਖਦੇਵ ਲਿਖਿਆ ਹੋਇਆ ਹੈ। ਐਡੀ ਵੱਡੀ ਗਲਤੀ, ਇਹ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਇਹ ਜੋ ਬੱਚਿਆਂ ਦੀਆਂ ਜੋ ਸਕੂਲਾਂ ਦੀਆਂ ਕਿਤਾਬਾਂ ਛਪਾਈ ਹੋ ਰਹੀਆਂ ਹਨ ਇਹਨਾਂ ਵਿੱਚ ਐਡੀਆਂ ਵੱਡੀਆਂ ਗਲਤੀਆਂ ਕੀਤੀਆਂ ਹੋਈਆਂ ਹਨ, ਅੱਜ ਤੱਕ ਕਿਸੇ ਨੇ ਵੀ ਨਹੀਂ ਚੈੱਕ ਕੀਤੀਆਂ। ਸਾਡੇ ਬੱਚੇ ਇਹ ਤੋਂ ਕੀ ਸਿੱਖਣਗੇ ਕਿ ਫੋਟੋ ਰਾਜਗੁਰੂ ਦੀ ਲਾ ਰੱਖੀ ਹੈ, ਲਿਖਿਆ ਬਾਲ ਸੁਖਦੇਵ ਹੈ, ਪਰ ਸਾਡੇ ਬੱਚਿਆਂ ਨੂੰ ਇਹ ਸਾਡੇ ਸ਼ਹੀਦਾਂ ਦਾ ਬਹੁਤ ਵੱਡਾ ਅਪਮਾਨ ਹੈ। ਨਾਂ ਕਿਸੇ ਦਾ ਲਿਖਿਆ ਹੋਇਆ ਹੈ, ਫੋਟੋ ਕਿਸੇ ਦੀ ਲਾ ਰੱਖੀ ਹੋਈ ਹੈ। ਮੈਂ ਇਸ ਦੀ ਸਭ ਨਿੰਦਾ ਕਰਦਾ ਹਾਂ। ਹਾਂਜੀ ਬੇਟਾ, ਕੀ ਨਾਮ ਕੀ ਤੁਹਾਡਾ? ਹਾਂਜੀ ਪਲਕ। ਪਲਕ ਬੇਟਾ, ਜਿਹੜੀ ਤੁਹਾਨੂੰ ਕਿਤਾਬ ਪੜ੍ਹੀ ਹੈਗੀ ਉਹਦੇ ਚ ਫੋਟੋ ਲੱਗੀ ਹੈ, ਕਿਹਦੀ ਫੋਟੋ ਲੱਗੀ ਹੈ? ਤੁਹਾਨੂੰ ਟੀਚਰਾਂ ਨੇ ਇਹੀ ਪੜ੍ਹਾਇਆ ਵੀ ਸੁਖਦੇਵ ਦੀ ਫੋਟੋ ਇਹ? ਜੇ ਕਿਤੇ ਬਾਹਰ ਵੀ ਕਿਤੇ ਬੈਨਰ ਤੇ ਦੇਖਦੇ ਹੋ ਤੁਸੀਂ ਜਾਂ ਕਿਤੇ ਬਾਹਰ ਬੋਰਡ ਤੇ ਲੱਗੀ ਦੇਖਦੇ ਹੋ ਉੱਥੇ ਵੀ ਤੁਹਾਨੂੰ ਐਂ ਲੱਗੂ ਸੁਖਦੇਵ ਦੀ ਫੋਟੋ ਇਹ? ਪੱਕਾ ਕਨਫਰਮ ਹੈ? ਪਿਛਲੇ ਸਾਲ ਤੁਸੀਂ ਪੜ੍ਹੀ ਸੀ ਇਹ ਤੇ ਤੁਹਾਨੂੰ ਟੀਚਰ ਨੇ ਦੱਸਿਆ ਸੀ ਇਹ ਬਾਲ ਸੁਖਦੇਵ ਦੀ ਫੋਟੋ ਹੈ? ਤੇ ਪੱਕਾ ਬਾਲ ਸੁਖਦੇਵ ਦੀ ਫੋਟੋ ਹੈ? ਬਾਲ ਸੁਖਦੇਵ ਦੀ ਫੋਟੋ ਹੈ। ਕੀ ਨਾਮ ਹੈ? ਮੇਰਾ ਨਾਮ ਸੁਮਿਤ। ਸੁਮਿਤ ਜੀ, ਕਿਹੜੀ ਕਲਾਸ ਚੋ ਤੁਸੀਂ? ਪੰਜਵੀਂ ਚ। ਜਿਹੜੀ ਚੌਥੀ ਕਲਾਸ ਦੇ ਵਿੱਚ ਪੜ੍ਹੀ ਜਿਹੜੀ ਹੁਣ ਆਪਾਂ ਕਿਤਾਬ ਦੇਖੀ ਹੈ ਉਹਦੇ ਵਿੱਚ ਫੋਟੋ ਲੱਗੀ ਹੈ, ਕਿਹਦੀ ਫੋਟੋ ਲੱਗੀ ਹੈ? ਜੇ ਕਿਤੇ ਬਾਹਰ ਤੁਸੀਂ ਬੈਨਰ ਵਗੈਰਾ ਤੇ ਲੱਗੀ ਦੇਖਦੇ ਹੋ ਕੀ ਦੇਖੋਗੇ ਤੁਸੀਂ? ਬਾਲ ਸੁਖਦੇਵ ਦੀ ਫੋਟੋ ਹੀ? ਜਿਹੜੇ ਟੀਚਰ ਵਗੈਰਾ ਨੇ ਤੁਹਾਨੂੰ ਪੜ੍ਹਾਇਆ ਬਾਲ ਸੁਖਦੇਵ ਵੀ ਪੜ੍ਹਾਇਆ, ਕੀ ਕਿਹਾ ਉਹਨਾਂ ਨੇ ਵੀ ਕਿਹਨਾਂ ਦੀ ਫੋਟੋ ਹੈ? ਬਾਲ ਸੁਖਦੇਵ ਦੀ ਫੋਟੋ। ਕਿਹੜੀ ਹੈ? ਕੀ ਨਾਮ ਹੈ ਤੁਹਾਡਾ? ਤੁਸੀਂ ਪਿਛਲੇ ਸਾਲ ਪੜ੍ਹੀ ਸੀ ਇਹ ਬੁੱਕ? ਤੁਹਾਨੂੰ ਦੱਸਿਆ ਸੀ ਇਹ ਸੁਖਦੇਵ ਹੈ? ਦੱਸਿਆ ਸੀ ਇਹ ਸੁਖਦੇਵ ਹੀ ਹੈ? ਉੱਤੇ ਕੀ ਲਿਖਿਆ? ਤੇ ਸੁਖਦੇਵ ਦੀ ਫੋਟੋ ਹੈ। ਬੇਟਾ ਤੁਹਾਡਾ ਅਰਸ਼ਪ੍ਰੀਤ। ਬੇਟਾ, ਜਿਹੜੀ ਹੁਣ ਤੁਹਾਨੂੰ ਕਿਤਾਬ ਦਿਖਾਈ ਹੈ ਅਸੀਂ, ਉਸ ਦੇ ਵਿੱਚ ਕਿਹਦੀ ਫੋਟੋ ਲੱਗੀ ਹੈ? ਉਹਦੀ ਜੀਵਨੀ ਵਗੈਰਾ ਪੜ੍ਹੀ ਹੈ ਸਰ ਤੁਸੀਂ ਥੱਲੇ? ਸਾਰਾ ਤੁਹਾਨੂੰ ਨੌਲੇਜ ਹੈ? ਜੇ ਤੁਸੀਂ ਕਿਤੇ ਇਹਨੂੰ ਫੋਟੋ ਨੂੰ ਕਿਤੇ ਬਾਹਰ ਲੱਗਿਆ ਦੇਖਦੇ ਹੋ ਕਿਤੇ ਵੀ ਪਬਲਿਕ ਬੇਸ ਤੇ ਦੇਖਦੇ ਹੋ ਤੇ ਜੇ ਤੁਹਾਨੂੰ ਪੁੱਛਦਾ ਕੋਈ ਤੇ ਕੀ ਦੱਸੋਗੇ ਤੁਸੀਂ? ਜਿਹੜੇ ਟੀਚਰ ਸਾਹਿਬਾਨ ਹੈ ਤੁਹਾਡੇ, ਉਹਨਾਂ ਨੇ ਕੀ ਪੜ੍ਹਾਇਆ? ਕਿਹਨਾਂ ਦੀ ਫੋਟੋ ਹੈ? ਬਾਲ ਸੁਖਦੇਵ ਦੀ ਪੜ੍ਹਾਇਆ। ਬਿਲਕੁਲ ਕਨਫਰਮ ਹੈ? ਬੁੱਕ ਦੇਖ ਲਈ? ਫੋਟੋ ਕਿਹਦੀ ਲੱਗੀ ਹੈ? ਸੁਖਦੇਵ ਸਿੰਘ ਦੀ। ਪੜ੍ਹਾਇਆ ਤੁਹਾਨੂੰ ਫੋਰਥ ਕਲਾਸ ਦੇ ਚੌਥੀ ਕਲਾਸ ਚ ਪੜ੍ਹਾਇਆ ਇਹ? ਅੱਛਾ ਤੇ ਹਾਂਜੀ। ਬੇਟਾ ਨਾਮ ਕੀ ਹੈ ਤੁਹਾਡਾ? ਨੇਹਾ ਰਾਮ ਜੀ। ਬੇਟਾ ਹੁਣ ਜਿਹੜੀ ਤੁਹਾਨੂੰ ਕਿਤਾਬ ਦਿਖਾਈ ਹੈ ਉਹਦੇ ਉੱਤੇ ਫੋਟੋ ਕਿਹਦੀ ਲੱਗੀ ਹੋਈ ਸੀ?
ਜੇਕਰ ਤੁਹਾਡੇ ਆਸੇ ਪਾਸੇ ਤੁਹਾਡੇ ਘਰ ਦੇ ਨੇੜੇ ਤੇੜੇ ਇਸ ਤਰ੍ਹਾਂ ਦੀ ਫੋਟੋ ਦੇਖਦੇ ਹੋ ਤੁਹਾਡੇ ਘਰ ਦੇ ਜਾਂ ਤੁਹਾਡੇ ਮੰਮਾ ਜਾਂ ਡੈਡੀ ਪੁੱਛਦੇ ਆ, ਤੁਸੀਂ ਕੀ ਦੱਸੋਗੇ ਉਹਨਾਂ ਨੂੰ ਕਿਹਦੀ ਫੋਟੋ ਲੱਗੀ ਹੈ? ਉਹਨਾਂ ਦੀ ਜੀਵਨੀ ਵਗੈਰਾ ਪੜ੍ਹੀ ਹੈ ਤੁਸੀਂ ਥੱਲੇ ਸਾਰਾ ਕੁਛ? ਕਿਹੜੀ ਕਲਾਸ ਦੇ ਵਿੱਚੋਂ ਤੁਸੀਂ? ਤੁਹਾਡੇ ਟੀਚਰਾਂ ਨੇ ਇਹੀ ਪੜ੍ਹਾਇਆ ਤੁਹਾਨੂੰ ਵੀ ਸੁਖਦੇਵ ਜੀ ਦੀ ਫੋਟੋ ਹੈ? ਬੇਟਾ ਕਿੰਨਾ ਦੀ ਫੋਟੋ ਹੈ? ਪੱਕਾ ਕਰੀ ਹੋਈ ਹੋ? ਇਹ ਤੁਹਾਨੂੰ ਦੱਸਿਆ ਵੀ ਕਿਹਦੀ ਫੋਟੋ ਹੈ? ਇਹ ਆਪ ਹੀ ਪੜ੍ਹਿਆ ਬੁੱਕ ਤੋਂ? ਹਾਂਜੀ ਬੇਟਾ, ਕੀ ਨਾਮ ਕੀ ਹੈ ਤੁਹਾਡਾ? ਹੈਂਜੀ ਪਲਕ। ਪਲਕ ਬੇਟਾ, ਜਿਹੜੀ ਤੁਹਾਨੂੰ ਕਿਤਾਬ ਪੜ੍ਹੀ ਹੈਗੀ ਉਹਦੇ ਚ ਫੋਟੋ ਲੱਗੀ ਹੈ, ਕਿਹਦੀ ਫੋਟੋ ਲੱਗੀ ਹੈ? ਤੁਹਾਨੂੰ ਟੀਚਰਾਂ ਨੇ ਇਹੀ ਪੜ੍ਹਾਇਆ ਵੀ ਸੁਖਦੇਵ ਦੀ ਫੋਟੋ ਹੈ? ਜੇ ਕਿਤੇ ਬਾਹਰ ਵੀ ਕਿਤੇ ਬੈਨਰ ਤੇ ਦੇਖਦੇ ਹੋ ਤੁਸੀਂ ਜਾਂ ਕਿਤੇ ਬਾਹਰ ਬੋਰਡ ਤੇ ਲੱਗੀ ਦੇਖਦੇ ਹੋ ਉੱਥੇ ਵੀ ਤੁਹਾਨੂੰ ਐਂ ਲੱਗੂ ਸੁਖਦੇਵ ਦੀ ਫੋਟੋ ਹੈ ਇਹ? ਪੱਕਾ ਕਨਫਰਮ ਹੈ? ਮੈਮ ਕਿਹੜੇ ਸਕੂਲ ਦੇ ਵਿੱਚ ਤੁਸੀਂ ਜਿਹੜੇ ਪੜ੍ਹਾ ਰਹੇ ਹੋ ਟੀਚਰ? ਐਜ ਏ ਟੀਚਰ ਮੈਮ ਇੱਕ ਜਾਣੂ ਕਰਾਇਆ ਤੁਹਾਨੂੰ, ਜਿਹੜੀ ਇੱਕ ਮਿਸਟੇਕ ਬਾਰੇ ਜਾਣੂ ਕਰਾਇਆ, ਕੀ ਕਹਿਣਾ ਤੁਹਾਡਾ ਉਹਦੇ ਬਾਰੇ? ਪਿਛਲੇ ਸਾਲ ਵੀ ਇਹੀ ਸੀ ਜੀ, ਇਹੀ ਫੋਟੋ ਲੱਗੀ ਹੋਈ ਸੀ ਬਾਲ ਸੁਖਦੇਵ ਦੀ ਔਰ ਪਰ ਨੋਟਿਸ ਵਿੱਚ ਨਹੀਂ ਲਿਆਂਦੀ ਗਈ। ਇਸ ਵਾਰੀ ਗਲਤੀ ਨੋਟਿਸ ਵਿੱਚ ਆਈ ਹੈ ਜੋ ਕਿ ਕਲੈਰੀਕਲ ਗਲਤੀ ਹੈ ਤੇ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਜਾਣੂ ਕਰਵਾਇਆ ਜਾਵੇ ਤਾਂ ਕਿ ਉਹ ਆਪਣੀ ਇਸ ਗਲਤੀ ਨੂੰ ਸੁਧਾਰ ਸਕੇ। 5 ਲੱਖ ਦੇ ਕਰੀਬ ਕਿਤਾਬਾਂ ਜਿਹੜੀਆਂ ਇਸ ਦੀਆਂ ਛਪ ਚੁੱਕੀਆਂ ਨੇ, ਬੱਚਿਆਂ ਦੇ ਮਨ ਦੇ ਵਿੱਚ ਛਾਪ ਵੀ ਇਹਨਾਂ ਦੀ ਬਣ ਚੁੱਕੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਬੱਚਿਆਂ ਦੇ ਮਨ ਦੇ ਵਿੱਚ ਗਲਤ ਛਾਪ ਬਣੇਗੀ, ਉਹ ਜਿੱਦਾਂ ਕਿਤੇ ਬਾਲ ਸੁਖਦੇਵ ਦੀ ਫੋਟੋ ਦੇਖਣਗੇ ਉਹ ਰਾਜਗੁਰੂ ਨੂੰ ਹੀ ਬਾਲ ਸੁਖਦੇਵ ਕਹਿਣਗੇ। ਤੁਹਾਨੂੰ ਲੱਗਦਾ ਵੀ ਜਿਹੜੇ ਸ਼ਹੀਦਾਂ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਇੱਕ ਤਰ੍ਹਾਂ ਦਾ ਕੁਝ ਮਜ਼ਾਕ ਹੀ ਹੈ ਜੀ? ਹਾਂਜੀ ਸਰ, ਪਰ ਚਲੋ ਜੋ ਵੀ ਹੈ ਗਲਤੀ ਨੂੰ ਸੁਧਾਰਿਆ ਜਾਵੇ। ਜਿਹੜੀ 4th ਕਲਾਸ ਹੈ ਉਹਦੀ ਪੰਜਾਬੀ ਦੀ ਬੁੱਕ, ਉਹਦਾ ਚੈਪਟਰ 10 ਬਾਲ ਸੁਖਦੇਵ, ਉਹਦੇ 'ਚ ਫੋਟੋ ਲੱਗੀ ਹੋਈ ਹੈ, ਉਹ ਜਿਹੜੀ ਰਾਜਗੁਰੂ ਦੀ ਉਹ ਫੋਟੋ ਹੈ ਸੁਖਦੇਵ ਤੇ ਜੀਵਨ ਪੜਾਈ, ਤੁਹਾਨੂੰ ਕੀ ਲੱਗਦਾ ਵੀ ਇਹ ਕਿਸ ਤਰ੍ਹਾਂ ਦਾ ਸ਼ਹੀਦਾਂ ਦਾ ਮਜ਼ਾਕ ਹੋ ਰਿਹਾ? ਹਾਂਜੀ ਮਜ਼ਾਕ ਤਾਂ ਹੈਗਾ ਜੀ। ਤੇ ਤੁਹਾਡੇ ਧਿਆਨ 'ਚ ਨਹੀਂ ਆਇਆ ਜੀ ਇਹ? ਨਹੀਂ ਜੀ, ਧਿਆਨ 'ਚ ਨਹੀਂ ਆਇਆ। ਤੇ ਜਵਾਕਾਂ ਤੇ ਇਹਦਾ ਗਲਤ ਅਸਰ ਨਹੀਂ ਜਾ ਰਿਹਾ? ਜੀ ਬਹੁਤ ਜ਼ਿਆਦਾ ਗਲਤ ਅਸਰ ਜਾਂਦਾ। ਤੁਹਾਨੂੰ ਕੀ ਲੱਗਦਾ ਕੀ ਹੋਣਾ ਚਾਹੀਦਾ ਹੁਣ ਇਸ ਦੇ ਜਿਹੜੇ ਇਹਦੇ ਬਾਰੇ? ਮਿਸਟੇਕ ਹੈ ਜਿਹੜੀ ਉਹਨੂੰ ਕਲੀਅਰ ਕਰਨਾ ਚਾਹੀਦਾ। ਜਿਨ੍ਹਾਂ ਵੱਲੋਂ ਜਿਹੜੀ ਮਿਸਟੇਕ ਕੀਤੀ ਗਈ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਵਗੈਰਾ ਹੋਣੀ ਚਾਹੀਦੀ ਹੈ ਕਿ ਨਹੀਂ, ਤੁਹਾਡਾ ਕੀ ਖਿਆਲ ਹੈ? ਜਿਹੜੇ ਪਬਲਿਸ਼ਰ ਨੇ ਉਹਨੂੰ ਗਲਤ ਛਾਪਿਆ, ਸੁਧਾਰ ਕਰਨਾ ਚਾਹੀਦਾ ਗਲਤੀ। ਵਰਿੰਦਰ ਕੁਮਾਰ ਸਰ, ਜਿਹੜੀ 4th ਕਲਾਸ ਦੀ ਪੰਜਾਬੀ ਦੀ ਬੁੱਕ ਹੈ ਉਹਦੇ 'ਚ ਬਹੁਤ ਵੱਡੀ ਗਲਤੀ ਕੀਤੀ ਗਈ ਹੈ, ਕੀ ਤੁਹਾਡੇ ਨੌਲੇਜ 'ਚ ਹੈ ਇਹ? ਹਾਂਜੀ ਹਾਂਜੀ। ਕਿਸ ਤਰ੍ਹਾਂ ਦੀ ਗਲਤੀ ਹੈ ਜੀ ਇਹ? ਉਹ ਬਾਲ ਸੁਖਦੇਵ ਜੋ ਚੈਪਟਰ ਹੈ 3 ਨੰਬਰ, ਉਸ ਦੇ ਵਿੱਚ ਫੋਟੋ ਜਿਹੜੀ ਹੈਗੀ ਉਹ ਰਾਜਗੁਰੂ ਜੀ ਦੀ ਲੱਗੀ ਹੋਈ ਹੈ, ਉਹ ਗਲਤੀ। ਇਹਨਾਂ ਬਾਰੇ ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਜਾਣੂ ਕਰਵਾਇਆ ਜੀ? ਨਹੀਂ ਜੀ। ਇਸ ਬਾਰੇ ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹਦੇ ਬਾਰੇ ਜਿਹੜੇ? ਨਹੀਂ, ਇਸ ਵਾਰ 4th ਜਮਾਤ ਮੰਨ ਲਓ ਮੈਂ ਪੜ੍ਹਾਉਣੀ ਸ਼ੁਰੂ ਕੀਤੀ ਹੈ ਤੇ ਇਸ ਵਾਰ ਦੇਖਿਆ ਤੇ ਮੈਨੂੰ ਲੱਗਿਆ ਮਹਿਸੂਸ ਹੋਇਆ। ਸਰ ਇਸ ਤੋਂ ਪਹਿਲਾਂ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਜਿਹੜੇ 4th ਕਲਾਸ ਦੇ ਟੀਚਰ ਸੀ, ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ ਗਿਆ ਵੀ ਇਹ ਜਿਹੜੀ ਗਲਤੀ ਹੈਗੀ ਐਡੀ ਵੱਡੀ ਗਲਤੀ ਹੈ ਜੀ? ਨਹੀਂ ਆਈ ਧਿਆਨ 'ਚ, ਨਹੀਂ ਆਈ। ਕੀ ਲੱਗਦਾ ਹੈਗਾ ਬੱਚਿਆਂ ਦੀ ਕਿਸ ਤਰ੍ਹਾਂ ਦਾ ਜਿਹੜਾ ਇੰਪ੍ਰੈਸ਼ਨ ਪਏਗਾ ਇਸ ਗੱਲ ਦਾ ਨੂੰ ਲੈ ਕੇ, ਕਿਸ ਤਰ੍ਹਾਂ ਸੋਚਦੇ ਆ ਬੱਚੇ, ਕਿਸ ਤਰ੍ਹਾਂ ਬੱਚਿਆਂ ਦੇ ਮਨ ਦੇ ਵਿੱਚ ਕੀ ਜਾਏਗਾ? ਨਹੀਂ, ਇਹ ਸਹੀ ਹੋਣੀ ਚਾਹੀਦੀ ਹੈ ਤਸਵੀਰ, ਜੋ ਵੀ ਇਹ ਸ਼ਹੀਦਾਂ ਦਾ ਮਜ਼ਾਕ ਨਹੀਂ ਮੰਨਦੇ ਵੀ ਇੱਕ ਤਰ੍ਹਾਂ ਦਾ ਮਜ਼ਾਕ ਹੀ ਹੋ ਰਿਹਾ ਉਹਨਾਂ ਦਾ। ਹਾਂਜੀ, ਇਹ ਜਾਣਕਾਰੀ ਸਹੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ, ਮਤਲਬ ਇਹ ਜਿਨ੍ਹਾਂ ਤੋਂ ਵੀ ਕੋਈ ਵੀ ਗਲਤੀ ਹੈ ਚਾਹੇ ਕਲੈਰੀਕਲ ਗਲਤੀ ਹੈ, ਕਿਸ ਤਰ੍ਹਾਂ ਹੋਣਾ ਚਾਹੀਦਾ, ਉਸ ਨੂੰ ਠੀਕ ਕਰਨਾ ਚਾਹੀਦਾ, ਕਿਸ ਤਰ੍ਹਾਂ ਸੁਧਾਰ ਕਰਨਾ ਚਾਹੀਦਾ?
ਤੁਸੀਂ ਆਪਦੇ ਵੱਲੋਂ ਜਿਹੜਾ ਸਕੂਲ ਦੇ ਵੱਲੋਂ ਜਿਹੜਾ ਹੈਗਾ ਆਪਦੇ ਉੱਚ ਅਧਿਕਾਰੀਆਂ ਨੂੰ ਇਸ ਬਾਬਤ ਲਿਖੋਗੇ ਜੀ? ਹਾਂਜੀ, ਸੁਧਾਰ ਵਾਸਤੇ ਕਵਾਂਗੇ ਜੀ, ਜਾਣਕਾਰੀ ਦਿਓਗੇ ਉਹਨਾਂ ਨੂੰ? ਹਾਂਜੀ। ਗਿੱਦੜਵਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।